مجالس سے خطاب فرمائیں گے. تمام مومنین سے گزارش ہے کہ وقت پر تشریف لے آئیں. انشاءاللہ جناب مرتضیٰ قمبر الحمدللہ آج پہنچ گئے ہیں اور ابھی آپ سے خطاب فرمائیں گے, اور کل سے انشاءاللہ ٹھیک 4 بجے روزانہ مجلس کا آغاز. یا علی مدد, دعا برائے ظہور حجت دورہ. بسم اللہ الرحمن الرحیم. اللہم کن لولیک علی حجت ابن الحسن علیہ السلام, صلواتک علیہ وعلی آبائہ فی ہذہ الساعۃ وفی کل ساعۃ, من ساعۃ اللیل والنہار ولیاً وحافظاً وقائداً وناصراً ودلیلاً, حتٰ تسکنہ ارضک طوعاً وتمتعہ فیہا طویلاً. یا رب محمد و آل محمد, صلی علی محمد و آل محمد, و اجل فرج آل محمد. اللہم صلی علی محمد و آل محمد. صلوات. اللہ یا رب یا رسول اللہ, علی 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 اللہ, علی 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 علی. ماشاء اللہ جی, حمدہ علی کی جرتیں جس میں سمٹ گئیں. ملتان علی نوکری دا آغاز ہو گیا, ایک ربائی دا سہارا پہ لیندا. میری تقریباً ہر سال کوشش ہوندی ہے جو نوکری دا آغاز سرکار عمران دی شان تو کراں. اج بھی شومی قسمت, بس پیچھے چند مسائل ہیں, نہ ہو سکیا. آج بھی مختصر نوکری ہو سی. کل ان شاء اللہ تعالیٰ ٹھیک 4:15 ہر روز میرے نام دے عرض کرے سر. حمدہ علی کی جرتیں جس میں سمٹ گئیں, پھر سن لو. حمدہ علی کی جرتیں جس میں سمٹ گئیں, جس کی ابا میں راتیں محمد کی کٹ گئیں, اور کاندھا ملا کے دین سے عمران جب چلے, بے دینیوں کی آندھیاں آ کر پلٹ گئیں. قبول کرو, کل ان شاء اللہ تعالیٰ مولا خیر کرے. پنجابی زبان دے قصیدے دے چند اشعار سرکار عمران دی شان دے, گھر قبول افتدہ اے ذو شرف.
आवो सुनावा यारो इमरान दी कहानी। मेहरबानी, बहुत मेहरबानी है मेरे बुजुर्ग भाई, बहुत शुक्रिया भाई जान, बहुत शुक्रिया। पहली सत्र का ही जड़ा रद्द अमल है, कमाल है, बहुत नवाज, बहुत शुक्रिया, बहुत मेहरबानी है। मैं अर्ज की आओ सुनावा यारो इमरान की कहानी, जे बिस्मिल्लाह इधर भाई। फर्द सानी जनाब दे गोश गुजार करना चाहना, आओ सुनावा यारो इमरान की कहानी, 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 आओ सुनावा यारो इमरान की कहानी। जो है रसूल परवर दीने जली दबानी। बहुत मेहरबानी, बड़ी मेहरबानी, बहुत मेहरबानी है मेरे बुजुर्गो भाई हो, बहुत मेहरबानी है इधर भाई। आओ सुनावा यारो इमरान दी कहानी। केड़ा इमरान? जो है रसूल परवर दीने जली दबानी, जो है रसूल परवर दीने जली दबानी। क्या खूबसूरत शेर है जड़ा जनाब दिया खूबसूरत समाते नजर पे करे ना। जो है रसूल परवर दीन जली दबानी, आलम याजिद का यतीमन फावा, बवाजदा का दालन फाहदा, बवाजदा का आयलन फा अगना। मेरा हबीब तू यतीम हावे लावारिस हावे, मगर मैं अल्लाह ने तेकू ऐसी आगोश आफियत अता की थी कि जिस झोली जिस गोदी ते मैं अल्लाह नू इतना एतमादो एतबार है कि मैं उस झोली नू अपनी झोली आख सलामत। जो है रसूल परवर दीने जली दबानी, सर चाणे ते कायनात दे मुल्दा शेर जनाब नू पे सुने ना। देखो आलम यजिद का फरमान है खुदा दा, देखो आलम यजिद का फरमान है खुदा दा, ताजीम जैंद कर दे सरदार अंबिया दा, जेंद कर दे सरदार अंबिया दा, उंदा ईमान पुछना बिल्कुल है बेईमानी। बहुत मेहरबानी, बहुत मेहरबानी राजा साहब, दुआ फरमाना जी मेरे सामने। बहुत मेहरबानी है मेरे बुजुर्ग भाई। देखो आलम याजिद का फरमान है खुदा दा, तादीम जैंदी कर दे सरदार अंबिया दा, उंदा ईमान पूछना बिल्कुल है बेईमानी। आओ सुनावा यारो इमरान दी कहानी। जो है रसूल परवर दीने जली दबानी, भाई पैदर पे शेर अर्ज करना चाहना। अच्छा भाई हालात तो वाकयात ऐसे न भाई, पर्दे उठाए तो नहीं जा सकते, पर्दे पर्दे में कुछ कहना चाहता हूँ। सर चाणे ते कायनात दे मुल्दा शेर जनाब ने पे सुने ना। समझ गया है साको कुल मुरसला दा मुरसल, समझ गया है साको कुल मुरसला दा मुरसल, जेड़ा भी आसी बने इमरान दे मुकाबिल, जेड़ा भी आसी बने इमरान दे मुकाबिल, बेशक ओ लानती है होवे मर्द या जनानी। जिंदगी जिंदगी जिंदगी।
ਜ਼ਿੰਦਗੀ ਹੋਵੇ ਤਾਂ ਬੇਸ਼ੱਕ ਉਹ ਲਾਨਤ ਹੀ ਹੈ, ਹੋਵੇ ਮਰਦ ਜਾਂ ਪੈ ਦਰ ਪੈ ਸ਼ੇਰ ਅਰਜ਼ ਕਰਨਾ ਚਾਹੁੰਦਾ, ਬਹੁਤ ਮਿਹਰਬਾਨੀ ਬਾਈ ਜਾਨ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਬੇਸ਼ੱਕ ਉਹ ਲਾਨਤ ਹੀ ਹੈ, ਹੋਵੇ ਮਰਦ ਜਾਂ ਜ਼ਨਾਨੀ। ਵੀ ਕਿਆ ਖੂਬਸੂਰਤ ਸ਼ੇਰ ਹੈ ਸਰਕਾਰ ਇਮਰਾਨ ਦੀ ਸ਼ਾਨ ਵਿੱਚ। ਸਰ ਜਾਣਾ ਤੇ ਜਨਾਬ ਦੀਆਂ ਖੂਬਸੂਰਤ ਸਮਾਂ 'ਤੇ ਨਜ਼ਰ ਪਿਆ ਕਰੇਂਦਾ। ਰੁਤਬੇ ਬੁਲੰਦੀ ਦੇ ਕੁਰਾਨ ਵਿੱਚ ਡਸੀਂਦੇ, ਰੁਤਬੇ ਬੁਲੰਦੀ ਦੇ ਕੁਰਾਨ ਵਿੱਚ ਡਸੀਂਦੇ, ਇੱਕ ਵੇਲੇ ਦੋ ਨਜ਼ਾਰੇ ਇਮਰਾਨ ਵਿੱਚ ਡਸੀਂਦੇ, ਇੱਕ ਵੇਲੇ ਦੋ ਨਜ਼ਾਰੇ ਇਮਰਾਨ ਵਿੱਚ ਡਸੀਂਦੇ। ਅਹਿਮਦ ਦਾ ਹੈ ਬੁਢਾਪਾ ਹੈ ਦਰਦੀ ਨੌਜਵਾਨੀ, ਹੁਣ ਨਾਵੇ ਨਾਰਾ ਮਿਲ ਕੇ ਪੀਰ ਵਾਲੇ ਦਿਸ਼ਾ। ਬਹੁਤ ਮਿਹਰਬਾਨੀ। ਰੁਤਬੇ ਬੁਲੰਦੀ ਦੇ ਕੁਰਾਨ ਵਿੱਚ ਡਿਸੀਂਦੇ ਨੇ, ਇੱਕ ਵੇਲੇ ਦੋ ਨਜ਼ਾਰੇ ਇਮਰਾਨ ਵਿੱਚ ਡਿਸੀਂਦੇ ਨੇ, ਅਹਿਮਦ ਦਾ ਇਹ ਬੁਢਾਪਾ ਜੀ ਬੜੀ ਮਿਹਰਬਾਨੀ, ਹੈਦਰ ਦੀ ਨੌਜਵਾਨ। ਫਿਰ ਪਰਦੇ ਪਰਦੇ ਮੈਂ ਫਿਰ ਕੁਛ ਕਹਿਣਾ ਚਾਹਤਾ ਹੂੰ, ਅਹਿਮਦ ਦਾ ਇਹ ਬੁਢਾਪਾ ਹੈਦਰ ਦੀ ਨੌਜਵਾਨੀ। ਬਈ ਮੁਲਤਾਨ ਦੀ ਧਰਤੀ ਐਸੀ ਹੈ, ਜ਼ਿਆਦਾ ਵਜ਼ਾਹਤ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਮੈਂ ਇਸ਼ਾਰੇ ਇਸ਼ਾਰੇ 'ਚ ਲੰਘ ਜਾਵਾਂਗਾ, ਤੁਸੀਂ ਸਮਝ ਜਾਣਾ। ਸਰ ਜਾਣਾ ਤੇ ਸ਼ੇਰ ਪੜਾਂ, ਸੱਚੇ ਪਿਓ ਦੀ ਸੱਚੀ ਬਚੜੀ ਦੀ ਹੈ ਰਵਾਇਤ, ਸੱਚੇ ਪਿਓ ਦੀ ਸੱਚੀ ਬਚੜੀ ਦੀ ਹੈ ਰਵਾਇਤ, ਇਹਦੇ ਪੁੱਤਰ ਦਾ ਚਿਹਰਾ ਹੈ ਦੇਖਣਾ ਇਬਾਦਤ, ਇਹਦੇ ਪੁੱਤਰ ਦਾ ਚਿਹਰਾ ਕਿਆ ਹੱਕ ਦੀ ਗੱਲ ਕਰ ਗਈ ਵਾ ਸੈਯਦਾਂ ਦੀ ਨਾਨੀ। ਬਈ ਜ਼ਿੰਦਗੀਆਂ, ਬਈ ਜ਼ਿੰਦਗੀਆਂ, ਬਈ ਜ਼ਿੰਦਗੀਆਂ। ਆ ਤੁਜਾ ਕਰਕੇ ਨਾਰਾ, ਮਿਹਰਬਾਨੀ ਮਿਹਰਬਾਨੀ, ਸ਼ੁਕਰੀਆ। ਇੱਕ ਮਸਤੂਰ ਦੀ ਅਦਮਤ ਦੇ ਕਸੀਦੇ ਦੋ ਸ਼ੇਰ ਔਰ ਅੱਜ ਦੇ ਮਕਸਦ ਦੀ ਤਕਮੀਲ। ਨਹੀਂ ਕੋਈ ਵੀ ਮਸਤੂਰਾਤ ਵਿੱਚ ਪਾਇਆ ਖਦੀਜਾ ਦਾ, ਅੱਲਾਹੁ ਅਕਬਰ ਅੱਲਾਹੁ ਅਕਬਰ। ਮੈਂ ਫਰਦੇ ਸਾਨੀ ਪੜ੍ਹਨਾ ਹੈ, ਨਿਤ ਨਿਤ ਮਾਲਕ ਇਹੋ ਜਿਹੇ ਫਰਦੇ ਸਾਨੀ ਨਹੀਂ ਦਿੰਦਾ। ਨਹੀਂ ਕੋਈ ਵੀ ਮਸਤੂਰਾਤ ਵਿੱਚ ਪਾਇਆ ਖਦੀਜਾ ਦਾ, ਨਹੀਂ ਕੋਈ ਵੀ ਮਸਤੂਰਾਤ ਵਿੱਚ ਪਾਇਆ ਖਦੀਜਾ ਦਾ, ਨਹੀਂ ਕੋਈ ਵੀ ਮਸਤੂਰਾ ਵਿੱਚ ਪਾਇਆ ਸਰ ਚਾਣਾ ਖਦੀਜਾ, ਜੈਂਦਾ ਆਪਣਾ ਨਹੀਂ ਸਾਇਆ, ਜੈਂਦਾ ਆਪਣਾ ਨਹੀਂ ਸਾਇਆ, ਓਹੇ ਸਾਇਆ ਖਦੀਜਾ। ਮਮਨੂਨ ਰਿਹਾ ਜੈ ਬੀਬੀ ਦਾ, ਕਾਇਨਾਤ ਦਾ ਪਾਕ ਰਸੂਲ ਉਂਕੂ ਲੋਕ ਖੁਦੈ ਜਾ ਆਹਦੇ, ਉਹਦਾ ਅਸਲੀ ਨਾਮ ਅਸੂਲ। ਮੈਂ ਅਰਜ਼ ਕਰਾਂ ਹੁਣ ਰੱਬ ਦੇ ਨਾਂ ਤੇ, ਇਹ ਦੇਵੋ ਨਾ ਇਲਜ਼ਾਮ ਫਜ਼ੂਲੇ,
हुसैन को बेवाना खो जैंदी धी दा नाम बतूल जैंदा अपना नहीं साया जैंदा अपना नहीं साया ओहे साया खदीजा दा लाई मरियम हवा दुल्हन सजाई फिर क्या होया रिसालत दे फलक दा चल इंदे बेहेड़े दे विच चढ़या सुभान अल्लाह सुभान अल्लाह सुभान अल्लाह चल आए हाथ किसे कमीने दा मोहताज ना होवे जरा साइया दे विच दे दे बोल बड़ी हो शाह जी बहुत मेहरबानी आगा जी बहुत मेहरबानी बहुत मेहरबानी मेहंदी आसिया आन के लाई मरियम हवा दुल्हन सजाई फिर क्या होया रिसालत दे फलक दा चल इंदे बेहेड़े दे विच चढ़या गवा आदम ते ईसाहन निका इमरान ने पढ़या निका इमरान ने पढ़या ते सेहरा बहुत मेहरबानी मिलता बहुत मेहरबानी मिलता हाल के कहना तिस्तान भक्त आई देर तो देर इजाफ फरमा दो मेरी आज दी एक कलील दी नौकरी संदा पेशानी नाल कबूल फरमाना कल इंशाल्लाह ताला ठीक पौने चार बजे हर रोज जनाब की ज़ियारत है लग गई दीन ते दौलत सारी लग गई दीन ते दौलत सारी बिल आखिर औलाद भी वारी मैं जे आगाज किया मैं जे सहारा लिया अखी वासिया भी वेखी हाँ हाय हाय दी सदा बुलंद हुई भी सुनी तुहाडी अकीदत नूं मद्देनजर रखींदे होया थोड़ा जिहा फकर ना इत्थे कुल माल खदीजा कुबरा दा एहो खर्च इस्लाम ते गया गल सुनाई सैन मैडी कुफाकियां विच कुछ वक्त गुजारना आज कर रिया इको धी हाई मखदूमा दी ए जे कुमा दा बदला ढेया केड़ा सारी जिंदगी हसनैन दी मादा यारो हाथ पासे सदका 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 ए बिस्मिल्लाह अच्छा जे मैं दे लेता इसे मेरी सैन दा वक्त इंतकाल आए अपने धी नूं कोल बुलाए इस्लाम दी मलका धी को साड़ के ते कीता जारी ए फरमाने केड़ा रोके आदी मैं टुर पईया
ਉਹਨ ਬਾਦ ਮੈਡੇ ਬਸ ਦੀਨ ਦੀ ਤੂੰ ਨਿਗਰਾਨ ਜਿਹਨਾਂ ਮਾਤਮ ਕਰਨਾ ਹੈ ਬੀਬੀ ਆਦੀ ਰੱਖੇ ਖਾਸ ਖਿਆਲ ਪਿਓ ਦੀ ਪੱਗ ਦਾ ਉਹ ਮੈਡਾ ਬਣ ਕੇ ਪੁੱਤਰ ਜਵਾਨੇ ਇਸਲਾਮ ਦੀ ਖਾਤਿਰ ਮਾਂ ਬਣ ਕੇ ਕਰ ਦੇਵੀ ਘਰ ਕੁਰਬਾਨ ਲੱਗ ਗਈ ਦੀਨ ਤੇ ਦੌਲਤ ਸਾਰੀ ਬਿਲ ਆਖਿਰ ਔਲਾਦ ਦੀ ਵਾਰੀ ਮਾਤਮੀ ਉਸੇ ਸੁਣਨਾ ਪਈ ਗੁਲਸ਼ਨ ਦੇ ਵਿੱਚ ਲੋਟੀ ਕਿਤਾ ਗੁਣ ਚੇ ਕਿਤਾ ਭੁੱਲ ਗਏ ਪਈ ਗੁਲਸ਼ਨ ਦੇ ਵਿੱਚ ਲੋਟੀ ਕਿਤਾ ਗੁਣ ਚੇ ਕਿਤਾ ਭੁੱਲ ਗਏ ਬੜੇ ਸੋਹਣੇ ਮੁਹੰਮਦ ਵਾਗ ਮੁਖੜੇ ਰੇਤ ਵਿੱਚ ਰੁੱਲ ਗਏ ਤੇ ਮੁਖੜੇ ਰੁਲ ਗਏ ਇਓ ਜਾ ਜ਼ਾਲਿਮਾਨੇ ਬਾਗ ਇਓ ਜਾ ਜ਼ਾਲਿਮਾਨੇ ਬਾਗ ਲੁੱਟਵਾਇਆ ਖਦੀਜਾ ਦਾ ਇਓ ਜਾ ਜ਼ਾਲਿਮਾਨੇ ਬਾਗ ਲੁੱਟਵਾਇਆ ਖਦੀਜਾ ਦਾ ਪਈ ਗੁਲਸ਼ਨ ਦੇ ਵਿੱਚ ਲੋਟੀ ਕਿੱਥਾਂ ਪਹੁੰਚੇ ਕਿੱਥਾਂ ਭੁੱਲ ਗਏ ਬੜੇ ਸੋਹਣੇ ਮੁਹੰਮਦ ਵਾਂਗ ਮੁਖੜੇ ਰੇਤ ਵਿੱਚ ਰੁਲੇ ਇਹੋ ਜਿਹਾ ਜ਼ਾਲਿਮਾਂ ਨੇ ਬਾਗ ਲੁਟਵਾਇਆ ਖਦੀਜਾ ਮੈਂ ਸਦਕ ਵੰਜਾ ਬੀਬੀ ਤੋਂ ਮਸਾਹਿਬ ਦਾ ਆਗਾਜ਼ ਜਿਹੜਾ ਅੱਜ ਦਾ ਹੁਕਮ ਹੈ ਮੁਲਤਾਨ ਵਾਲਿਓ ਕਿਹੜੀ ਬੀਬੀ ਜੈਂਦੀ ਨਸਲ ਖਤਮ ਥੀ ਗਈ ਏ ਜਿਹੜੀ ਪੁੱਤਰਾ ਕੂ ਨਹੀਂ ਰੋਈ ਬਿਲਕੁਲ ਅਕਬਰ ਕੋ ਰੋਂਦੀ ਰਹੀ ਨਹੀਂ ਸਮਝ ਆਉਂਦੀ ਕਿਵੇਂ ਸਰ ਨੰਗੇ ਉਹ ਵਿੱਚ ਬਾਦਾ ਮਾਤਮ ਨੂੰ ਜਾਏਦੇ ਮਾਤਮ ਤਾਂ ਸੋਹਣਾ ਲੱਗਦਾ ਨਾ ਮਾਤਮੀ ਦੇ ਹੱਥ ਸਦਕਾ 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 ਕੁਰਬਾਨਵਾ ਜੀ ਬਿਸਮਿਲਾ ਜੀ ਬਿਸਮਿਲਾ ਜੀ ਬਿਸਮਿਲਾ ਜੀ ਚਾਚਾ ਸ਼ਬੇ ਆਸ਼ੂਰ ਦੀ ਰਾਤ ਪੁੱਤਰਾਂ ਨੂੰ ਆਦੀ ਹੈ ਸੁਬਾਹ ਸਭ ਤੋਂ ਪਹਿਲੇ ਤੁਹਾਡੀਆਂ ਲਾਸ਼ਾਂ ਖੈਮੇ ਵਿੱਚ ਆਵਣ ਮਾਂ ਦੀ ਗੱਲ ਸੁਣ ਕੇ ਮਿੱਟੀ ਛੋੜ ਕੇ ਮਾਂ ਦੇ ਸਾਹਮਣੇ ਖਲੋ ਗਏ ਨਿੱਕੇ ਨਿੱਕੇ ਹੱਥ ਬਨ ਕੇ ਆ ਦਿਨ ਪੜਨਾ ਦੇ ਅਲੀ ਚਾ ਟੋਰੇ ਅੰਮਾ ਤੇਡੇ ਖੀਰ ਦੀ ਲੱਜ ਰੱਖੇ ਸੂੰ ਅਕਬਰ ਦੀ ਜਾਗੀਰ ਕਨੂੰ ਵੰਜ ਬਾਹਿਰ ਦੀਨ ਸਦਕਾ ਹੋਇਆ ਸਦਕਾ ਹੋਇਆ ਕੁਰਬਾਨੋ ਆ ਕੁਰਬਾਨੋ ਆ ਕੁਰਬਾਨੋ ਆ ਚੜਿਆ ਡਾਵੀ ਦਾੜੀ ਚਾਚਾ ਪਿਆ ਦਸ਼ਾਲਾ ਨਾ ਚੜਿਆ ਜਿਹੜਾ ਰੋਇਆ ਕਰੋ ਇਹੋ ਦੁਆ ਮੰਗਿਆ ਕਰੋ ਸ਼ਾਲਾ ਨਾ ਚੜਿਆ ਨਾ ਰੁਲਾ ਨਾ ਦਾ ਹਰਾ ਦੀਆਂ ਨਿਧੀਆਂ ਤੈਨੂੰ ਬਿਲਾਖਰ ਚੜਿਆ ਡਾਵੀ ਦਾ ਡੀ
ਦੋਵਾਂ ਸ਼ਹਿਜ਼ਾਦਿਆਂ ਨੂੰ ਮਾਂ ਦੀ ਨਸੀਹਤ ਜੋ ਆਈ ਜੋ ਸੁਬਾਹ ਸਭ ਤੋਂ ਪਹਿਲੇ ਤੁਹਾਡੀਆਂ ਲਾਸ਼ਾਂ ਖੈਮੇ ਵਿੱਚ ਆ। ਮਾਂ ਦੀ ਨਸੀਹਤ ਦੇ ਮੁਤਾਬਿਕ ਉੱਠੇ ਆ ਕੇ ਮਾਮੇ ਦੇ ਕਦਮਾਂ ਤੇ ਹੱਥ ਰੱਖ ਕੇ ਆ ਦਿਨ ਮਾਮਾ ਮੌਤ ਦੀ ਇਜਾਜ਼ਤ। ਸੱਯਦ ਇਜਾਜ਼ਤ ਕੋਈ ਨਹੀਂ ਦਿੱਤੀ। ਵੱਲ ਆਏ ਹਰ ਸ਼ਹੀਦ ਦੇ ਬਾਅਦ ਆ ਕੇ ਕਦਮਾਂ ਤੇ ਹੱਥ ਰੱਖ ਕੇ ਆਦ ਰਹੇ ਨੇ ਮਾਮਾ ਮੌਤ ਦੀ ਇਜਾਜ਼ਤ। ਸੱਯਦ ਇਜਾਜ਼ਤ ਕੋਈ ਨਹੀਂ ਦਿੱਤੀ। ਬੜੀ ਸੋਹਣੀ ਹਾਏ ਹਾਏ ਦੀ ਸਦਾ ਬੁਲੰਦ ਹੋਈਏ। ਇਸ ਹਾਏ ਹਾਏ ਦੀ ਸਦਾ ਵਿੱਚ ਗੱਲ ਕਰਨਾ ਚਾਹੁੰਦਾ, ਜਿਹੜਾ ਅਲੀ ਅਕਬਰ ਦੀ ਲਾਸ਼ ਆਈ ਹੈ ਨਾ ਖੈਮਿਆਂ ਵਿੱਚ, ਸਾਰੀਆਂ ਬੀਬੀਆਂ ਆ ਕੇ ਅਲੀ ਅਕਬਰ ਦੀ ਲਾਸ਼ ਤੇ ਵਾਲ ਖੋਲੇ, ਕੋਈ ਵੈਨ ਕਰਕੇ ਆਦੀ ਹੈ ਬਰਬਾਦ ਮਦੀਨਾ, ਕੋਈ ਆਦੀ ਹੈ ਹਾਏ ਅਕਬਰ, ਕੋਈ ਆਦੀ ਹੈ ਹਾਏ ਜਵਾਨੀ, ਕੋਈ ਰੋ ਕੇ ਆਦੀ ਅਰਮਾਨ ਹੀ ਹੋਵੇ ਅੱਜ ਸੁਗਰਾ ਵੀ ਹੋਵੇ ਆ। ਜਦ ਦੋਵਾਂ ਸ਼ਹਿਜ਼ਾਦਿਆਂ ਦੀ ਨਿਗਾਹ ਪਈਏ ਮਾਂ ਦੇ ਚਿਹਰੇ ਤੇ, ਮੁਲਤਾਨ ਵਾਲੇ ਅਲੀ ਅਕਬਰ ਦੀ ਲਾਸ਼ ਤੇ ਖੜੀ ਹੋਈ ਮਾਂ ਦੇ ਚਿਹਰੇ ਦੇ ਤਾਸੁਰਾਤ ਦੇ ਕੇ ਦੋਵੇਂ ਸ਼ਹਿਜ਼ਾਦੇ ਆ ਕੇ ਮਾਮੇ ਦੇ ਕਦਮਾਂ ਤੇ ਛਨ ਪਏ ਨੇ, ਹੱਥ ਬਣ ਕੇ ਆਦਿਨ ਮਾਮਾ ਜੇ ਹੁਣ ਇੱਕ ਲਹਜ਼ਾ ਮੌਤ ਦੀ ਇਜਾਜ਼ਤ ਨਾ ਦੇਵੇਂ ਅਸਾਂ ਦੋਵੇਂ ਮਰਨ ਤੋਂ ਪਹਿਲੇ ਮਰ ਬੈਸਾਂ। ਮਾਮਾ ਤੁਸਾਂ ਸਾਨੂੰ ਇਜਾਜ਼ਤ ਕੋਈ ਨਹੀਂ ਦਿੰਦੇ, ਖੈਮੇ ਮਾਂ ਸਾਡੇ ਨਾਲ ਗੱਲ ਕੋਈ ਨਹੀਂ ਕਰਦੀ। ਸੱਯਦ ਦੀ ਆਵਾਜ਼ ਆਉਂਦੀ ਹੈ ਮੇਰੀ ਤਰਫੋਂ ਇਜਾਜ਼ਤ, ਖੈਮੇ ਵੰਜੋ ਤਾਂ ਖੁਦ ਇਜਾਜ਼ਤ ਕਿੰਨੀ। ਦੋਵੇਂ ਸ਼ਹਿਜ਼ਾਦੇ ਟੁਰ ਪਏ ਨੇ ਖੈਮੇ ਦੇ ਦਰ 'ਤੇ ਆ ਕੇ ਦੋਵੇਂ ਹੱਥ ਮੱਥੇ 'ਤੇ ਰੱਖ ਕੇ ਆਦਿਨ ਅੰਮਾ ਅੰਮਾ ਸਾਡਾ ਸਲਾਮ, ਦੋ ਦੋ ਵੈਨ ਕਰਨੇ ਨੇ ਮਾਤਮੀਆਂ ਵਾਸਤੇ ਕਾਫੀ ਹੋ ਜਾਸਨ, ਅੰਮਾ ਸਾਡਾ ਸਲਾਮ। ਮੁਲਤਾਨ ਵਾਲਿਓ ਮੈਂ ਝੂਠ ਬੋਲਾਂ ਮੁਜਰਮ ਹੋਵਾਂ, ਆਗਾ ਜੀ ਬੀਬੀ ਨੇ ਸਲਾਮ ਦਾ ਜਵਾਬ ਦਿੱਤਾ ਹੈ ਮਗਰ ਪੁੱਤਰਾਂ ਦੇ ਚਿਹਰੇ ਦੇ ਪਾਸੇ ਕੋਈ ਨਹੀਂ ਡਿੱਠਾ। ਦੋਵੇਂ ਸ਼ਹਿਜ਼ਾਦੇ ਹਸਰਤ ਭਰੀਆਂ ਨਿਗਾਹੀ ਨਾਲ ਮਾਂ ਦੇ ਚਿਹਰੇ ਤੋਂ ਡਿੱਗਦੇ ਰਹੇ ਨੇ। ਉਹ ਸੋਹਣੀ ਆਏ ਕਰਨ ਵਾਲੇ ਇਹੋ ਹਸਰਤ ਦਿਲ ਵਿੱਚ ਲੈ ਕੇ ਮੈਦਾਨ ਤੋਂ ਟੁਰ ਪਏ ਨੇ, ਮੈਦਾਨ ਤੋਂ ਟੁਰਦੇ ਨੇ, ਇੱਕ ਕਦਮ ਚੈਂਦੇ ਨੇ ਮੁੜ ਕੇ ਖੈਮੇ ਤੋਂ ਡਿੱਗਦੇ ਨੇ, ਫਿਰ ਟੁਰਦੇ ਨੇ, ਫਿਰ ਡਿੱਗਦੇ ਨੇ, ਫਿਰ ਟੁਰਦੇ ਨੇ, ਫਿਰ ਡਿੱਗਦੇ ਨੇ। ਮੇਰੇ ਮੌਲਾ ਦੀ ਨਿਗਾਹ ਪਈਏ ਦੋਵਾਂ ਸ਼ਹਿਜ਼ਾਦੇ ਤੇ ਬੁਲਾ ਕੇ ਫਰਮਾਉਂਦੇ ਨੇ ਉਹਨਾਂ ਮੁਹੰਮਦ ਮੇਰੇ ਕਰੀਬ ਆਓ। ਦੋਵੇਂ ਸ਼ਹਿਜ਼ਾਦੇ ਕਰੀਬ ਆਏ, ਸੱਯਦ ਪੁੱਛਿਆ ਕਿਆ ਗੱਲ ਹੈ, ਵਹਿੰਦੇ ਮੈਦਾਨ ਤੋਂ ਡਿੱਧ ਖੈਮੇ ਤੋਂ ਮੈਦਾਨ ਦੋ ਵੰਜਣਾ ਨਹੀਂ ਚਾਹੁੰਦੇ, ਰੋ ਕੇ ਆਦਿਨ ਮਾਮਾ ਮੈਦਾਨ ਦੋ ਵੰਜਣਾ ਚਾਹੁੰਦੇ ਆ। ਸੱਯਦ ਦਾਦਾ ਫਿਰ ਖੈਮੇ ਤੋਂ ਕਿਉਂ ਡਿੱਧਦੇ ਹੋ, ਇੱਕ ਦੂਜੇ ਦੇ ਗੱਲ ਵਿੱਚ ਬਾਈ ਪਾਈਆਂ ਤੇ ਰੋ ਕੇ ਮਾਮੇ ਦੇ ਚਿਹਰੇ ਦੇ ਪਾਸੇ ਡੇਗ ਕੇ ਆਦਿਨ ਸਵੇਰ ਦੇ ਵੇਖਦੇ ਪਏ ਆ। ਮਾਮਾ ਜਿਹੜਾ ਸ਼ਹੀਦ ਖੈਮਿਆਂ ਵਿੱਚੋਂ ਤਿਆਰ ਹੋ ਕੇ ਨਿਕਲਦਾ ਉਹਦੀਆਂ ਮਾਵਾਂ ਉਹਦੀਆਂ ਭੈਣਾਂ ਉਹਨੂੰ ਪਿਆਰ ਕਰਦੀਆਂ ਹਨ, ਉਂਗਲੀ ਨਾਲ ਲਾ ਕੇ ਉਸਨੂੰ ਖੈਮੇ 'ਤੇ ਛੋੜਨ ਆਉਂਦੀਆਂ ਹਨ। ਮਾਮਾ ਸਾਡੀ ਮਾਂ ਸਾਕੂ ਪਿਆਰ ਹੀ ਨਹੀਂ ਕੀਤਾ, ਸਾਕੂ ਖੈਮੇ ਦੇ ਦਰ 'ਤੇ ਛੋੜਨ ਦੀ। ਸਦਕਾ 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 ਸੱਯਦ ਦੀ ਆਵਾਜ਼ ਆਉਂਦੀ ਮੇਰੇ ਥੱਲੇ ਆਓ। ਦੋਵੇਂ ਸ਼ਹਿਜ਼ਾਦੇ ਦੇ ਟੁਰ ਪਏ ਨੇ, ਸੱਯਦ ਭੇਨ ਦੇ ਖੈਮੇ ਵਿੱਚ ਦਾਖਿਲ ਹੋਏ ਨੇ, ਆ ਕੇ ਫਰਮਾਉਂਦੇ ਨੇ ਮਾਂ ਦੀ ਜਾਈ ਜਾਣਦੇ ਹੋ ਨਾ ਇਹ ਤੁਹਾਡੀ ਜੋੜੀ ਸਿਰਫ ਔਰ ਸਿਰਫ ਇੱਕ ਲਹਦੇ ਦੀ ਮਹਿਮਾਨ। ਜਵਾਬ ਸੁਣਾਵਾਂ ਬੀਬੀ ਦਾ, ਜਿਹੜੇ ਵੇਲੇ ਸੱਯਦ ਆਖਿਆ ਨਾ ਤੁਹਾਡੀ ਜੋੜੀ ਇੱਕ ਲਹਦੇ ਦੀ ਮਹਿਮਾਨ ਹੈ, ਪਰਵਾਹ ਕੀਤੇ ਬਗੈਰ ਆਦੀ ਹੈ ਨਹੀਂ ਵੀ ਵੀਰ ਹੁਸੈਨ ਮੈਂ ਤੇਰਾ ਸਦਕਾ ਦੇ ਛੋੜਾਂ, ਸਦਕੇ ਨੂੰ ਜ਼ਿਆਦਾ ਪਿਆਰ ਨਹੀਂ ਕਰੀਦਾ। ਉਸ ਵੇਲੇ ਸੱਯਦ ਦੀ ਢਾਹ ਨਿਕਲੀ ਹੈ, ਰੋ ਕੇ ਆਦਾ ਅੱਛਾ ਫਿਰ ਪੁੱਤਰ ਸਮਝ ਕੇ ਨਹੀਂ ਦੀਨ ਦੀ ਕੁਰਬਾਨੀ ਸਮਝ ਕੇ ਤਾਂ ਤਿਆਰ ਕਰਦਾ। ਇਮਾਮ ਦਾ ਹੁਕਮ ਮੰਨਦੇ ਹੋਇਆ ਦੋਵਾਂ ਸ਼ਹਿਜ਼ਾਦਿਆਂ ਨੂੰ ਤਿਆਰ ਕੀਤਾ ਸੀ, ਤਮਾਮ ਖੈਮਿਆਂ ਵਿੱਚ ਖਬਰ ਫੈਲੀ ਹੈ ਜੋ ਉਹਨਾਂ ਮੁਹੰਮਦ ਦੀ ਤਿਆਰੀ ਹੈ। ਸਾਰੀਆਂ ਮਸਤੂਰਾਂ ਇਕੱਠੀਆਂ ਹੋ ਕੇ ਮੇਰੀ ਸਹਿਨ ਦੇ ਖੈਮੇ ਵਿੱਚ ਦਾਖਲ ਹੋਈਆਂ, ਜਿਹੜੇ ਵੇਲੇ ਸਾਰੀਆਂ ਮਸਤੂਰਾਂ ਸਾਥ ਦਾਖਲ ਥਈਆਂ ਦੋਵੇਂ ਸ਼ਹਿਜ਼ਾਦੇ ਮੱਥੇ 'ਤੇ ਹੱਥ ਰੱਖ ਕੇ ਆਦਿਨ ਅਲੀ ਦੀਆਂ ਦੀਆਂ ਅਲੀ ਦੀਆਂ ਨੂੰਆਂ ਸਾਡਾ ਆਖਰੀ ਸਲਾਮ। ਮਾਤਮੀਆਂ ਜੋੜਾ ਆਵਾਜ਼ ਆਈ ਹੈ ਨਾ ਸਾਡਾ ਆਖਰੀ ਸਲਾਮ। ਬੀਬੀ ਨੇ ਦੁਆ ਦੇ ਹੱਥ 'ਚ ਆਏ, ਦੁਆ ਦੇ ਹੱਥ 'ਚ ਆ ਕੇ ਰੋ ਕੇ ਆਦੀ ਹੈ ਮਾਈਆਂ ਦੁਆ ਮੰਗੋ, ਅੱਲਾ ਦੀ ਬਾਰਗਾਹ 'ਚ ਮੇਰਾ ਸਦਕਾ ਮਨਜ਼ੂਰ ਹੋ ਜਾਵੇ, ਇਨਸ਼ਾਅੱਲਾ ਮੇਰਾ ਹੁਸੈਨ ਬਚੋ। ਬਸ ਬੜੇ ਲਾਏ ਨੇ ਅਲੀ ਦੇ ਧੀ ਨੇ ਵੀਰ ਨੂੰ ਬਚਾਉਣ ਦੇ, ਚਾਚਾ ਮੁਕੱਦਰ ਅਲੀ ਦੀਆਂ ਦੀਆਂ ਬਚੜੇ ਵੀ ਕੁਰਬਾਨ ਕੀਤੇ ਵੀਰਾ ਬਚਿਆ। ਦੋਵੇਂ ਸ਼ਹਿਜ਼ਾਦੇ ਮੈਦਾਨ ਤੋਂ ਟੁਰੇ, ਮੇਰੇ ਮੌਲਾ ਇਹਨਾਂ ਦੀ ਕੰਢ ਦੇ ਪਿੱਛੇ ਪਿੱਛੇ ਟੁਰੇ ਨੇ, ਜੈ ਇਮਾਮ ਹੁਸੈਨ ਦੀ ਕੰਢ ਪਿੱਛੋਂ ਮੇਰੀ ਸੈਨ ਹੱਕਲ ਦਿੱਤੀ, ਮੇਰਾ ਨਵਾਬ ਵੀਰ
ਜਿਹੜਾ ਥੋੜ੍ਹਾ ਜਿਹਾ ਵਕਤ ਮਿਲ ਗਈ ਵਾਪਸ ਆ ਅਤੇ ਪਰਦੇਸਨ ਬਹਿਣ ਦੇ ਰੱਲੇ ਚਾ ਗੁਜ਼ਾਰ। ਸੈਯਦ ਵੱਲ ਆਏ ਨੇ, ਦੋਵੇਂ ਭੈਣ ਭਰਾ ਬਾਂਦੇ ਬਾਂਦੇ ਮਿੱਟੀ 'ਤੇ ਬਹਿ ਗਏ। ਮੇਰੀ ਸੈਨ ਕੱਢਿਆ ਸੱਜਿਓ ਭਰਾ ਦੀ ਦਾੜੀ ਚੁੰਮਦੀ, ਤੁਹਾਡਾ ਖੱਬਿਓ ਭਰਾ ਦੀ ਦਾੜੀ ਚੁੰਮਦੀ। ਰੌਣ ਵਾਲਿਓ ਇਕਦਮ ਮੈਦਾਨ ਵਿੱਚੋਂ ਆਵਾਜ਼ ਆਈਏ, ਮਾਮਾ ਸਾਡਾ ਆਖਰੀ ਸਲਾਮ। ਸੈਯਦ ਤਲੀਆਂ ਟੇਕ ਕੇ ਉੱਠਿਆ, ਜਲਦੀ ਨਾਲ ਮੈਦਾਨ ਦੇ ਪਾਸੇ ਟੁਰਿਆ, ਕੰਢ ਪਿੱਛੋਂ ਮੇਰੀ ਸੈਨ ਦੀ ਆਵਾਜ਼ ਆਈਏ, ਹੁਸੈਨ ਵੀਰ ਹੁਣ ਕਿਹੜੇ ਪਾਸੇ ਟੁਰ ਪਏ ਹੋ? ਰੋ ਕੇ ਭੈਣ ਦੇ ਚਿਹਰੇ ਦੇ ਪਾਸੇ ਡੇਕ ਕੇ ਆਦਾ, ਅਰਮਾਨ ਤੇਰੀ ਜੋੜੀ ਲਹਿ ਪਈਏ, ਮੈਂ ਉਹਨਾਂ ਦੀਆਂ ਲਾਸ਼ਾਂ ਚਾਵਣ ਪਿਆ ਵੈ। ਉਸ ਵੇਲੇ ਭਰਾ ਦੇ ਪਾਸੇ ਡੇਕ ਕੇ ਬਾਈ ਵਧਾ ਕੇ ਆਦੀਏ, ਅੱਗੇ ਲਾਸ਼ਾਂ ਚਾਚਾ ਥੱਕ ਪਿਆ ਹੈ, ਹੁਣ ਪੁੱਤਰ ਮੈਂ ਦੇਣਾ ਚਾ ਤੂੰ ਜਿੱਦਾਂ ਛਨ ਪਏ ਹਨ ਉੱਥੇ ਸਮ ਪੋਸਰ, ਨਾ ਕੋਈ ਤਕਲੀਫ ਉਠਾ। ਸੈਯਦ ਦੀ ਆਵਾਜ਼ ਆਉਂਦੀ ਹੈ, ਭੈਣ ਇਨਸਾਫ ਕਰ, ਤੇਰੀ ਜੋੜੀ ਹੋਵੇ ਤੇ ਮੈਂ ਲਾਸ਼ਾਂ ਚਾਵਣ ਨਾ ਜਾਵਾਂ, ਬਸ ਆਖਰੀ ਭੈਣ। ਇਹੋ ਗੱਲ ਕਰਕੇ ਸੈਯਦ ਮੈਦਾਨ ਤੋਂ ਟੁਰੇ ਆਏ। ਥੋੜ੍ਹੀ ਦੇਰ ਦੇ ਬਾਅਦ ਸੈਯਦ ਵਾਪਸ ਵਾਲੇ ਆਏ, ਬੀਬੀ ਡਿੱਠਾ ਏ ਉਹਨਾਂ ਮੁਹੰਮਦ ਨਾਲ ਕੋਈ ਨਹੀਂ, ਵੀਰ ਦੇ ਚਿਹਰੇ ਦਾ ਬਦਲਿਆ ਹੋਇਆ ਰੰਗ ਡੇਕ ਕੇ, ਜਲਦੀ ਨਾਲ ਵੀਰ ਦੇ ਗੱਲ ਵਿੱਚ ਬਾਹੀ ਪਾ ਕੇ, ਬੀਬੀ ਯਾਦੀ ਏ ਮੇਰੇ ਪੁੱਤਰਾਂ ਦੀ ਪਰਵਾਹ ਨਾ ਕਰ, ਮਨ ਵਾਸਤਾ ਵੀ ਮਨ ਰੱਬ ਦਾ, ਰੇਤ ਉਤੋਂ ਨਹੀਂ ਚੰਗਾ ਵੀਰਨ ਲੱਗਦਾ। ਜਿਹਦਾ ਮਾਤਮ ਕਰਨਾ ਹੈ, ਮੈਂ ਪਿਆਦਾ ਸ਼ਾਹ ਫਰਮਾਇਆ, ਫਜਰ ਤੋਂ ਗਿਣ ਕੇ ਮੈਂ ਲਾਸ਼ਾ ਚਾਇਆ ਸਭ ਦਾ, ਮੈਂ ਸਾਰਾ ਮਕਤਲ ਫਿਰ ਆਇਆ, ਤੇਰਾ ਛੋਟਾ ਪੁੱਤਰ ਨਹੀਂ ਲੱਭਦਾ। ਠੀਕ ਹੈ, ਬੇਟਾ।